ਅੱਜ ਦਾ ਸਾਡਾ ਵਲੌਗ ਹੋਣ ਵਾਲਾ ਵਾ ਫਨੀ ਚੈਲੰਜ। ਟਰਾਈ ਨਾਟ ਟੂ ਲਾਫ ਚੈਲੰਜ ਹੈ ਨਾ। ਹਾਂ ਮਤਲਬ ਅਸੀਂ 10 ਜਾਨਵਰਾਂ ਦੀਆਂ ਆਵਾਜ਼ਾਂ ਕੱਢਣੀਆਂ ਨੇ, ਇਹਨਾਂ ਨੇ ਵੀ ਤੇ ਮੈਂ ਵੀ। ਪਹਿਲਾਂ ਇਦਾਂ ਰੱਖਦੇ ਨਾ ਵੀ ਪਹਿਲਾਂ 5 ਤੁਸੀਂ ਕੱਢੋਗੇ 5 ਮੈਂ ਨਹੀਂ, ਕੱਢੂੰਗਾ। ਇੱਕ ਸੇਮ ਜਾਨਵਰ ਦੀ ਮੈਂ ਵੀ ਕੱਢਾਂਗੀ, ਤੁਸੀਂ ਵੀ ਕੱਢਣੀ। ਪਹਿਲਾਂ ਤੁਸੀਂ ਤੇ ਮੈਂ ਹਾਸੇ ਕੰਟਰੋਲ ਕਰਨਾ, ਫਿਰ ਮੈਂ ਫਿਰ ਤੁਸੀਂ। ਓਕੇ, ਹੱਸਣਾ ਨਹੀਂ ਹੈਗਾ, ਜਿਹੜਾ ਹੱਸ ਗਿਆ ਉਹ 2 ਆਵਾਜ਼ਾਂ ਨੈਕਸਟ ਅਗਲੀਆਂ ਉਹ ਕੱਢੂਗਾ। ਨਹੀਂ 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 ਇਦਾਂ ਰੱਖਦੇ ਨਾ ਉਹ ਅਗਲੀ ਵਾਰੀ। ਉਹ ਫਿਲਹਾਲ ਆਪਾਂ ਕਰਨਾ ਇਹ ਵਾਲਾ ਕ੍ਰਾਈਟੇਰੀਆ ਪੂਰਾ ਕਰਨਾ ਤੇ ਪਨਿਸ਼ਮੈਂਟ ਬਾਅਦ ਚ ਦਵਾਂਗੇ ਜਦੋਂ ਜਿੱਤ ਗਏ, ਠੀਕ ਹੈ। ਪਨਿਸ਼ਮੈਂਟ ਬਾਅਦ ਚ ਹਟ ਹਾਂ ਜਾਊਗਾ। ਚਲੋ ਤੁਸੀਂ ਸਟਾਰਟ ਕਰੋ। ਬਿੱਲੀ ਦੀ ਆਵਾਜ਼ ਸਟਾਰਟ। ਪਹਿਲੇ ਸਾਥਾ ਹੱਸਣਾ ਨਹੀਂ ਫਿਰ। ਨਾ ਮੈਂ ਕਿਉਂ ਹੱਸੂੰਗੀ। ਨੇੜੇ ਹੋ ਜਾ ਕੈਮਰੇ ਦੇ ਹਲੇ ਥੋੜਾ ਜਿਹਾ। ਆ ਜਾਓ ਤੁਸੀਂ ਵੀ ਆ ਜਾਓ। ਚਲੋ ਮੈਂ ਮੇਰੀ ਪਹਿਲੀ ਵਾਰੀ ਮੈਂ ਹਸਾਉਂਗਾ, ਠੀਕ ਹੈ। ਚਲੋ ਨਹੀਂ ਆਇਆ। ਚਲੋ ਠੀਕ ਹੈ। ਕੁੱਤੇ ਦੀ ਨਹੀਂ ਬਿੱਲੀ ਦੀ ਅੱਛਾ ਬਿੱਲੀ ਦੀ ਚਲੋ। ਐਡੀ ਕਮਜ਼ੋਰ ਬਿੱਲੀ ਦੀ ਆਵਾਜ਼ ਕੱਢੀ, ਦੁੱਧ ਨਹੀਂ ਪੀਂਦੀ। ਆ ਕੀ ਹੈ? ਕਾਲ ਜੋ ਖਰਾਬ ਹੋਇਆ, ਆਵਾਜ਼ ਸਹੀ ਨਹੀਂ ਨਿਕਲਦੀ ਬਿੱਲੀ ਦੀ। ਹੱਸ ਪਏ ਤੁਸੀਂ। ਹਾਂ ਤਾਂ ਠੀਕ ਹੈ, ਓਕੇ। ਤੁਸੀਂ ਹਾਰ ਗਏ। ਚਲੋ ਹੁਣ ਹਾਰਸ ਘੋੜੇ ਦੀ ਆਵਾਜ਼। ਲੈ ਘੋੜੇ ਦੀ ਆਵਾਜ਼ ਕਿੱਦਾਂ ਕੱਢਾਂ? ਬਸ ਕੱਢੋ। ਉਹ ਹਲੇ ਫਲੋ ਬਣਿਆ ਸੀ ਪੂਰਾ, ਹਾਰ ਗਏ ਬਸ ਪਹਿਲੇ ਹੀ। ਇੰਨਾ ਬੇਸਰਾ ਘੋੜਾ। ਤੁਹਾਡੀ ਵਾਰੀ ਠੀਕ ਹੈ। ਮੈਂ ਤਾਂ ਘੋੜੇ ਦੀ ਕੱਢਣੀ ਮੈਂ ਕਿਹਾ। ਹਾਂ ਚਲੋ। ਨਹੀਂ ਆਇਆ ਸੀ, ਨਹੀਂ ਫਿਰ ਸੀਰੀਅਸਲੀ ਹਲੇ ਤਾਂ ਘੋੜੇ ਦੀ ਆਵਾਜ਼ ਚਲੋ। ਕੱਢਣੀ। ਮਿਆਉ। ਇਹ ਵੱਡਾ ਬਿੱਲਾ ਸੀਗਾ ਜਿਹੜਾ ਇਹ ਘੋੜਾ ਹੈ ਬਿੱਲੇ ਚ ਕਨਵਰਟ ਹੋਇਆ ਹੈ। ਸਮਝ ਗਈ ਘੋੜੇ ਦੀ ਆਵਾਜ਼ ਕਿਵੇਂ ਹੁੰਦੀ ਆ। ਰੁਕ ਜਾਓ। गले में खिच खिच विक्स की गोली लो। अच्छा ਇਹਦੇ ਚ ਤੁਸੀਂ ਚਲੋ ਮੈਂ ਹਾਰ एक एक पॉइंट हो गया, एक 10 पॉइंट ठीक है। ਠੀਕ ਆ। ਹੁਣ ਇਹ ਕੁੱਕੜ ਦੀ ਆਵਾਜ਼ ਕਰ। कुक्कड़ दी ਮੈਂ ਤਾਂ ਨਹੀਂ ਲੈ ਮੈਂ ਨਹੀਂ ਮੰਮੀ ਕਾ ਮੰਮੀ मम्मी ने तेरे कुत्ते कमी लगे। ਮੰਮੀ ਭਾਵੇਂ ਉਧਰ ਚਿੱਤ ਤੇ ਸਹੀ ਹੈ, ਮੇਰਾ ਸਹੀ ਹੈ। ਮੈਂ ਚਲੋ ਠੀਕ ਹੈ, ਕੁੱਕੜ ਦੀ ਆਵਾਜ਼ ਕੱਢ ਰਹੀ ਹਾਂ ਤੁਸੀਂ, ਹੁਣ ਮੈਂ ਨਹੀਂ ਹੱਸਣਾ, ਠੀਕ ਹੈ। ਤੁਸੀਂ ਹੱਸ ਪਏ, ਮੇਰੇ 2 ਪੁਆਇੰਟ ਹੋ ਗਏ। ਇਹ ਕਹਿ ਜਾ ਕੁੱਕੜ ਸੀਗਾ, ਕੁੱਕੜ ਨੇ ਅੰਡਾ ਦਿੱਤਾ। ਕੀ ਕਰਦਾ ਥੋੜਾ ਕਮਜ਼ੋਰ ਕੁੱਕੜ ਸੀਗਾ। ਤੇ ਚਲੋ ਹੁਣ 4 ਹੋ ਗਏ ਨਾ। ਹਾਂ ਹੁਣ ਪੰਜਵਾਂ ਚਿੜੀ ਦੀ ਆਵਾਜ਼ ਕੱਢੋ। ਚਿੜੀ ਦੀ ਆਵਾਜ਼ ਕਿੱਦਾਂ ਕੱਢਾਂ? ਕੱਢੋ ਕੱਢ ਤੋਂ ਮੈਂ ਦੇਖ ਲੂੰਗੀ ਕਿਵੇਂ ਦੀ ਕੱਢੀ ਹੁੰਦੀ ਮੈਂ ਕੱਢ। ਚਲੋ ਇਹ ਥੋੜੀ ਨਾ ਚਿੜੀ ਦੀ ਆਵਾਜ਼ ਹੈ ਤੇ ਚੀ ਚੀ ਹੋਊਗੀ। ਲੈ ਓਕੇ। ਹਾਂ ਇਹ ਕਿੱਦਾਂ ਦੀ ਬੇਸ਼ਰਮ ਚਿੜੀ ਜਿਹੜੀ ਸੀਟੀਆਂ ਮਾਰਦੀ ਹੈ। ਹਾਂ ਨਹੀਂ ਹੋਰ ਕੁਝ ਚਿੜੀਆਂ ਇਹ ਕਰ ਮੈਨੂੰ ਚਲੋ ਮੈਨੂੰ ਤੁਹਾਡੀ ਇਹ ਵਾਰੀ। ਚਿੜੀ ਮੈਂ ਹਾਰ ਕੱਟ ਗਿਆ, ਮੈਨੂੰ ਇਹ ਮੈਂ ਹਾਰ ਗਿਆ। ਚਲੋ ਇਹ 'ਚ ਤੁਸੀਂ ਕਰ। ਟਰੈਕਟਰ ਤੇ ਬੈਠੀ ਸੀ ਇਹ। ਉਹ ਇੱਕ ਚਿੜੀ ਹੈਗੀ ਆ ਉਹ ਇਦਾਂ ਉਹ ਬੋਲਦੀ ਆ। ਦੋਨੇ ਹਾਰ ਗਏ ਆਪਾਂ ਬਸ। ਨਹੀਂ ਉਹ ਇੱਕ ਚਿੜੀ ਹੈਗੀ ਆ। ਉਹ ਕਿਹੜੀ ਚਿੜੀ ਆ? ਕੱਲ ਦਿਖਾਉਂਗੀ ਹੈਗੀ ਆ ਇੱਕ ਚਿੜੀ ਮੰਨ ਜੋ ਹੈਗੀ ਮੈਂ ਜਿੱਤ ਗਈ। ਕਿਉਂ ਮੰਨ ਜੇ? ਲੈ ਮੇਰੇ ਕਮੈਂਟ 'ਚ ਦੱਸਣਾ ਜੀ ਕੋਈ ਚਿੜੀ ਮੇਰੇ ਹੈ ਚਾਰ ਕਿ ਟਰ ਕਰਦੀ ਮੇਰੇ ਹੈ। 4 ਪੁਆਇੰਟ ਹੋ ਗਏ, ਤੁਹਾਡੇ 3। ਚਲ ਠੀਕ ਹੈ, ਓਕੇ। ਹਾਂ ਤੇ 5 ਹੋ ਗਏ। ਹੁਣ 6ਵਾਂ ਇਹ 6ਵਾਂ ਚਲੋ ਸ਼ੇਰ ਦੀ ਆਵਾਜ਼ ਕਰ। ਸ਼ੇਰ ਦੀ ਆਵਾਜ਼। ਤੇ ਨੱਕ ਚੁਕਣੀ। ਸ਼ੇਰ ਨੱਕ ਚੋਂ ਬਾਹਰ ਨਾ ਆ ਜਾਏ। ਚਲੋ ਨਾ ਸਹੀ ਕੱਢੀ ਆ। ਹਾਂ ਠੀਕ ਆ, ਪਰ ਮੈਨੂੰ ਹੱਸਣ ਨਹੀਂ ਆਇਆ। ਠੀਕ ਆ। ਹਾਂ ਸਿੱਧੀ ਸੀ ਪਹਿਲੇ ਨਹੀਂ। ਚ। ਚਲੋ ਓਕੇ, ਤੁਸੀਂ ਤੁਹਾਡੀ ਵਾਰੀ। ਇਹ ਕਿਹੜਾ ਸ਼ੇਰ ਹੈ ਜਿਹੜਾ ਨੱਕ 'ਚ ਬੋਲਦਾ ਹੈ?
ਬਾਹਰ ਸ਼ੇਰ ਬਾਹਰ ਗਿਆ ਸ਼ੇਰ ਕਿਵੇਂ ਸ਼ਾਇਰ ਦਾ ਸ਼ੇਰ ਹੈ ਕਤੂਰਾ ਨਹੀਂ ਬਣਨਾ ਸ਼ੇਰ ਬਣਨਾ ਚਲੋ हो गया बस ਅਗਲਾ अगला अगला हो गया कौन कितने पॉइंट हो गए ਤੁਸੀਂ ਹੱਸੇ ਸੀ ਹਾਂ ਬਸ ਫਿਰ ਮੇਰੇ 6 ਪੁਆਇੰਟ ਹੋ ਗਏ ਤੇ ਹੁਣ ਆਊਗਾ ਕੁੱਤੇ ਦੀ ਆਵਾਜ਼ ਬਿੱਟੂ ਦੀ ਆਵਾਜ਼ ਮੈਂ ਨਹੀਂ ਹੱਸੀ ਐ ਹੱਸ ਉਸ ਕੇ ਬਾਅਦ ਠੀਕ ਹੈ ਐ ਥੋੜੀ ਹੁੰਦਾ ਚਲੋ ਚਲੋ ਉਸ ਤੇ ਪੈਰ ਧਰਤਾ ਹੁੰਦਾ ਕਿਸੇ ਨੇ ਇਹ ਕੁੱਤਾ ਕਰ ਹਾਂ ਮੇਰੀ ਵਾਰੀ मेरा बुआ ला देखो बाजा सी आई यार नहीं वो देखो ना बेबी मैं जीत गया नहीं बू बू डरने क्यों आराम से चलो खाट जो एक मिनट कंफर्म नहीं हुई है कुत्ते की बात बू बू बस बस मेरे पॉइंट हो गया मैं तो मैं सही नहीं ਅੱਛਾ ਫਿਰ ਤੁਹਾਡੇ ਹੋ ਗਏ 6 ਹਾਂ ਤੇ ਹੁਣ ਆਪਣਾ ਕੀ ਉਹਨੂੰ ਕਿਹੜਾ ਰਹਿ ਗਿਆ ਜਾਨੂੰ ਕਿਹੜਾ 8 ਹੋ ਗਿਆ ਤੇ ਹੁਣ ਆਪਣੇ ਮੱਝ ਦੀ ਆਵਾਜ਼ ਕੱਢੋ ਹਾਂ ਤੁਹਾਡੀ ਵਾਰੀ ਚਲੋ ਪਹਿਲਾਂ ਤੁਸੀਂ ਤੁਹਾਡੇ ਵਾਰੀ ਆ ਰਿਹਾ ਇੱਕ ਮੇਰਾ ਪੁਆਇੰਟ ਆ ਆਏ ਨਹੀਂ ਹੁੰਦੀ ਇਹ ਉਹ ਨਹੀਂ ਸਟਾਰਟ ਕਰਦਾ ਮੈਂ ਉਹ ਕਰ ਲਿਆ ਮੈਂ ਮੱਝ ਦੀ ਆਵਾਜ਼ ਉਹ ਕਰਦੀ ਪੱਠੇ ਪਾ ਸਾਡੀ ਗੇਮ ਥੋੜੀ ਜਿਹੀ ਮਿਕਸ ਹੀ ਹੋ ਗਈ ਪਤਾ ਨਹੀਂ ਲੱਗਿਆ ਕੌਣ ਕਿੰਨੇ ਪੁਆਇੰਟ ਲੱਗ ਗਿਆ ਕਿੱਥੇ ਪਹੁੰਚ ਤੇ ਉਹ ਦੁਬਾਰਾ ਸਟਾਰਟ ਕਰਦੇ ਆਪਾਂ ਨਹੀਂ, ਇਹ ਦੁਬਾਰਾ ਵਾਲੀ ਮਤਲਬ ਵੀ ਉਹ ਨਹੀਂ ਇਸ ਤੋਂ ਬਸ ਹੁਣ ਮੱਝ ਦੀ ਆਵਾਜ਼ ਸੀ ਹੁਣ ਮੈਂ ਮੱਝ ਦੀ ਆਵਾਜ਼ ਹੇਓ ਤਾਂ ਪਾਣੀ ਪੀਉਣ ਲੱਗੇ ਕਰਦੇ ਹੁੰਦੇ ਆ ਉਹ ਕੁੱਤਾ ਆ ਉਹ ਮੱਝ ਨੂੰ ਸੱਦਣਾ ਮੱਝ ਤੁਸੀਂ ਮੱਝ ਬਣੇ ਮੈਂ ਮੱਝ ਮੱਝ ਦੀ ਆਵਾਜ਼ ਕੱਢਣ ਵਾਲੇ ਬਣੇ ਮੈਂ ਗੱਡੀ ਹਾਂ ਆਉਂ ਟਰੈਕਟਰ ਸਟਾਰਟ ਹੋਇਆ ਤੇ ਆਉਂ ਕੀ ਵਧੀਆ ਮਜ਼ਾਕ ਥਾ ਬਸ ਡੈਮੋ ਲਿਆ ਕਰੋ ਚਲੋ ਅਗਲਾ ਹਾਂ। ਠੀਕ ਹੈ ਹੁਣ ਕਿਹੜਾ ਜਾਨਵਰ ਰਹਿ ਗਿਆ ਤੋਤਾ ਤੋਤਾ ਯਾ ਤੋਤੇ ਨੂੰ ਕਾਂ ਵਾਲੀ ਖੰਗ ਹੋਈ ਲੱਗਦੀ ਉਹ ਮੇਰਾ ਬਾਲ ਪਾ ਹੈਪੀ ਅੱਛਾ ਚਲੋ ਤੁਹਾਡੀ ਵਾਰੀ ਹੈ, ਤੋਤਾ ਇੱਕ ਵਾਰੀ ਛੇਕ ਕੱਟ ਗਈ ਹੋਈ ਹੁੰਦੀ ਪਈ ਪਹਿਲਾਂ ਚੈੱਕ ਕਰਨੀ Starting. ਚਲੋ ਤੋਤਾ ਤੋ ਲੈ ਉਹ ਨਾਂ ਨਹੀਂ ਲੈਣਾ ਉਹਦਾ ਉਹਦੀ ਆਵਾਜ਼ ਕੱਢਣੀ ਹੈ ਤੋਤਾ ਲੈ ਕੀ ਆਵਾਜ਼ ਕੱਢਣੀ ਉਹਦੀ ਚਲੋ ਤੋ ਤਾਂ ਕੱਪੜੇ ਧੋਂਦਾ ਰਿਹਾ ਧੋ ਕਰੀ ਜਾਂਦਾ ਤੋ ਬੀਸੀ ਕਾ ਚਲੋ ਕੋਈ ਹੁਣ ਕਿਹੜਾ ਜਾਨਵਰ ਰਹਿ ਗਿਆ ਦਿਲਾਰੀ ਦੀ ਆਵਾਜ਼ ਕੱਢ ਸਕਦੇ ਗਿਲੈਰੀ ਪੰਛੀ ਥੋੜੀ ਹੁੰਦਾ ਮੈਂ ਵੀ ਨਹੀਂ ਕੱਢ ਸਕਦੀ ਔਰ ਤੇਰਾ ਪਤਾ ਬੰਦਾ ਹੁਣ ਕਿਹੜਾ ਜਾਨਵਰ ਰਹਿ ਗਿਆ ਕੋਇਲ ਦੀ ਆਵਾਜ਼ ਕੱਢੋ ਚਲੋ ਹਾਂ ਉਹ ਤਾਂ ਮੈਂ ਕੱਢ ਸਕਦੀ ਕਿਉਂਕਿ ਮੈਂ ਕੁੜੀ ਹਾਂ ਅੱਛਾ ਸੁਰੀਲੀਆਂ ਹੁੰਦੀਆਂ ਤੇਰਾ ਮਤਲਬ ਕੁੜੀਆਂ ਆਸਟ੍ਰੇਲੀਆ ਨੇ ਕੋਈ ਨਹੀਂ ਸੁਰੀਲੀ ਚਲੋ ਕੋਇਲ ਦੀ ਕੱਢਣੀ ਹੈ ਕੋਇਲ ਦੀ ਹਾਂ ਠੀਕ ਹੈ ਨਾਟ ਬੈਡ ਹਾਂ ਹੁਣ ਤੁਸੀਂ ਮੇਰਾ ਦੀ ਕੋਇਲ ਦੀ ਚੀਕ ਜ਼ਿਆਦਾ ਨਿਕਲ ਇਹ ਮੈਨੂੰ ਕੋਈ ਘੱਟ ਕਤੂਰੀ ਜ਼ਿਆਦਾ ਲੱਗਦੀ ਸੀ ਬਸ ਨਹੀਂ ਸਹੀ ਆ ਨਾਟ ਇਵਨ ਬੈਡ ਹਾਂ ਹੁਣ ਕਿਹੜਾ ਜਾਨਵਰ ਰਹਿ ਗਿਆ ਅਹੀਂ ਨਾ ਆਪ ਜਾਨਵਰ ਕਤੂਰੇ ਦੀ ਆਵਾਜ਼ ਕੱਢੋ ਕੁੱਤਾ ਇਹ ਕੱਢ ਲਈ ਕਤੂਰੇ ਦੀ ਆਵਾਜ਼ ਕੱਢੋ ਕਤੂਰੇ ਦੀ ਆਵਾਜ਼
ਤੁਸੀਂ ਕੱਢ ਕੇ ਦਿਖਾ। ਚੈਲੰਜ ਤਾਂ ਤੁਹਾਨੂੰ ਦਿੱਤਾ। ਅੱਛਾ ਨਹੀਂ ਚੱਲਦਾ। ਆ ਗਈ ਸੀ ਚੌਂ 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 ਚੌਂ। ਤੂੰ ਆਈ ਹੁੰਦਾ ਹੁੰਦਾ ਚੌਂ ਚੌਂ ਕੁੱਤੂਰਾ ਲਿਆਂਦਾ ਜਿਹੜਾ। ਨਹੀਂ ਕਰਦਾ ਮੈਂ। ਤੁਹਾਨੂੰ ਨਹੀਂ ਪਤਾ ਹੀ ਕਰਦਾ। ਬਸ ਮੰਨ ਗਈ। ਐਂਦੇ ਕੁੱਤਾ ਗਾਲ ਕੱਢ ਜਾਂਦਾ। ਬਸ ਹੋ ਗਿਆ ਕੰਪਲੀਟ ਕਿ ਰਹਿ ਗਿਆ ਕੋਈ ਜਾਨਵਰ? ਰਹਿ ਗਿਆ ਤੁਸੀਂ ਸੋਚੋ ਨਾ ਸਹੀ। ਗਾਂ ਦੀ ਆਵਾਜ਼ ਕੱਢੋ। ਮੱਝ ਦੀ ਤਾਂ ਹੋ ਗਈ। ਕਿਉਂ ਗਾਂ ਦੀ ਮੱਝ ਦੀ ਲੱਗ ਹੁੰਦੀ? ਹਾਂ ਲੈ ਮੱਝ ਪਤਾ ਲੱਗਾ ਸ਼ਾ। ਗਾਂ ਨਹੀਂ ਡੰਨਾ ਹਾਂ ਤੁਹਾਡੀ ਬੈਠ ਗਏ ਕੋ ਸੋਚੋ ਇਹ ਕੱਟ ਦਾਂਗੇ। ਨਹੀਂ ਗਾਂ ਦੀ ਆਵਾਜ਼ ਕੱਢੋ ਨਾ ਤੁਹਾਡੀ ਵਾਰੀ। ਉਹ ਸਹੀ ਸੀ ਕਿ ਬੇਕਾਰ ਸੀ। ਹਾਂ ਹੋਰ ਕਿਹੜਾ ਜਾਨਵਰ ਸਾਥਾ? ਬੱਕਰਾ। ਡੱਡੂ ਬੱਕਰੀ ਤੇ ਬੱਕਰੀ ਤਾਂ ਡੱਡੂ ਬੱਕਰੀ ਹਾਂ ਡੱਡੂ ਦੇ ਬੱਕਰੀ। ਡੱਡੂ ਬੱਕਰੀ ਬੱਤਕ ਇਹ ਤਿੰਨੇ ਕਰ ਦੇਣ ਕਰਾਂ। ਹੁਣ ਕੱਢੋ ਤੁਸੀਂ। ਉੱਚੀ ਬੋਲੋ। ਹਾਂ ਹੁਣ ਡੱਡੂ ਦੀ ਆਵਾਜ਼ ਕੱਢੋ। ਚੱਲ ਡਰੈ ਡਰੈ ਕਿਉਂ ਡਰਾਉਂਦਾ? ਡਰੈ ਕਹਿੰਦਾ ਮੈਂ ਡਰੈ ਤੁਹਾਨੂੰ। ਪੈਕ ਕਰਨਾ। ਟਰੀ ਇਹ ਤੇ ਉਹ ਵੀਡੀਓ ਵਾਲਾ ਨਹੀਂ ਹੋਗਾ। ਟਰੀ ਬਸ ਠੀਕ ਇਹ ਹੈ। ਕਰ ਦਿੰਦਾ ਵਰੀ। ਡੱਡੂ ਨੇ ਗਾਲਾਂ ਕੱਢਣੀਆਂ ਜੋ ਉਹਨੇ ਸੁਣ ਲਿਆ। ਕਿਉਂ ਨਾ ਖਰਾਬ ਕੀਤਾ? ਉਹਨੇ ਕਹਿਣਾ ਮੇਰੀ ਚਲੋ। ਕਮਿਊਨਿਟੀ ਨਾਮ ਖਰਾਬ ਕਰ ਦੇ। ਤੁਹਾਡੀ ਵਾਰੀ ਡੱਡੂ ਦੀ ਆਵਾਜ਼। ਵਾਹ ਉਹ ਮਗਰ ਖਿੱਚ ਕੇ ਚਲਾਉਣ ਵਾਲੀ ਗੱਡੀ ਹੈ ਇਹ। ਚਲੋ ਹੋ ਗਿਆ ਹੁਣ ਬੱਕਰੀ। ਤੁਹਾਡੀ ਵਾਰੀ। ਉਹ ਫੀਮੇਲ ਬੱਕਰੀ ਹੈ ਨਾ। ਅੱਛਾ ਮੇਰੇ ਵਾਲਾ ਕਿਹੜਾ ਮੇਲ ਸੀ। ਐ ਥੋੜੀ ਹੁੰਦਾ। ਨਹੀਂ ਸਮਾਰ ਕੇ ਭਰ ਕੇ ਜਾਉਂ ਦੋ। ਆ ਗਿਆ ਬਸ ਆ ਗਿਆ ਚਲੋ। ਮੈਂ ਕੋਈ ਹੱਲ ਨਹੀਂ। ਜ਼ਿਆਦਾ ਬੇਸੁਰੀ ਆਵਾਜ਼ ਹੈ। ਬੱਤਕ ਦੀ ਆਵਾਜ਼ ਕੱਢੋ। ਬਤਕ। ਨਾਮ ਨਹੀਂ ਲੈਣਾ ਬਾਅਦ ਕੱਢਣੀ ਮੈਂ ਹੁੰਦੀ। ਤੁਸੀਂ ਪਹਿਲਾਂ ਤੁਹਾਡੀ ਸਾਰੇ ਜਾਨਵਰਾਂ ਨਾਲ ਯਾਰੀ ਹੋਈ ਹੈ ਮੈਨੂੰ ਲੱਗਦਾ। ਕਿਉਂ ਸੇਮ ਸੀ ਨਾ ਬਾਜ। ਹਮੇ ਵਾਹ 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 ਸ਼ੇਰ ਸ਼ਾਇਰ ਸੁਣਾ ਰਿਹਾ ਮੈਂ ਤੇ। ਕੀ ਹੈ ਬਸ ਕੋਈ ਚਲੋ। ਯਾਦ ਨਹੀਂ ਗਿਆ। ਮੋਰ। ਮੈਂ ਤੁਹਾਨੂੰ ਚੱਲ ਦਿੱਤਾ ਮੋਰ ਦੀ ਆਵਾਜ਼ ਕੱਢ ਕੇ ਦਿਖਾਓ। ਮੋਰ। ਕੈਸੇ ਹੋ? ਉਧਰ ਮੰਮੀ ਦਾ ਫੋਨ ਸਹੀ ਹੈ ਨਾ ਮੇਰੀ ਮੋਰ ਦੀ ਬਾਜ। ਤੁਸੀਂ ਕੱਢੀ ਮੰਮੀ ਦਾ ਫੋਨ ਚੱਲਦਾ ਕਹਿਣਾ ਭਾਵੇਂ ਮੰਮੀ ਜੂ ਚ ਬੈਠੀ ਜੂ ਜੂ ਬੈਠੇ। ਐਡੇ ਜਾਨਵਰ। ਚਲੋ ਗੁਰੀਲੇ ਦੀ ਆਵਾਜ਼ ਕੱਢ। ਬਾਹਰ ਕੱਢਣੀ ਗੁਰੀਲਾ ਅੰਦਰ ਨਹੀਂ ਸੀ ਕੱਢਣਾ। ਵਾਈ ਕਰਦਾ ਮੌਂਕੀ। ਕਿਉਂ ਮੈਂ ਬਾਂਦਰ ਦੇਖਦਾ। ਬੰਦੇ ਜਿਹੜੇ ਵੱਡੇ ਵੱਡੇ ਹੁੰਦੇ ਨਾ ਉਹ ਬਾਂਦਰ ਸੀ। ਬੰਦੇ ਬਾਂਦਰ ਹੁੰਦੇ ਆ ਤੇ ਬੁੜੀਆਂ ਕਿਹੜਾ ਬਾਂਦਰੀਆਂ ਨਹੀਂ ਹੁੰਦੀਆਂ। ਰੋਸਟ ਨਾ ਹੋ ਜਾ ਮੇਰਾ ਕਰਕੇ। ਸਹੀ ਗੱਲ ਹੈ। ਐਵੇਂ ਗਾਲਾਂ ਅੱਗੇ ਖਾ ਲਾਂਗੇ। ਹੁਣ ਅੱਛਾ ਤੇ ਤੁਸੀਂ ਸਾਰੇ ਦੱਸੋ ਕਿ ਕੌਣ ਜਿੱਤਿਆ? ਮੈਨੂੰ ਪਤਾ ਆ ਮੈਂ ਹੀ ਜਿੱਤੀ ਹੋਣੀ ਕਿਉਂਕਿ ਮੈਂ ਜ਼ਿਆਦਾ ਇਹਨਾਂ ਨੂੰ ਮੈਂ ਹੀ ਹਸਾਇਆ ਆ ਤੇ ਸਾਡੀ ਗੇਮ ਥੋੜੀ ਜ਼ਿਆਦਾ ਵਿਚਾਲੇ ਜਾ ਕੇ ਮਿਕਸ ਹੋ ਗਈ ਸੀ। ਸਾਨੂੰ ਪਤਾ ਨਹੀਂ ਲੱਗਿਆ ਤੇ ਪੁਆਇੰਟ ਤੁਸੀਂ ਦਿਓ ਤੇ ਕਿੰਨੇ ਬੈਸਟ ਆਵਾਜ਼ ਕਿਸੇ ਨੇ ਵੀ ਮੂਵੀ ਫਿਲਮ ਚ ਕਿਸੇ ਕਤੂਰੇ ਬਿੱਲੇ ਦੀ ਆਵਾਜ਼ ਕਢਾਉਣੀ ਹੋਵੇ ਮੈਨੂੰ ਸੰਪਰਕ ਨਹੀਂ ਕਰਨਾ ਇਹਨਾਂ ਨੂੰ ਕਰਨਾ। ਬਹੁਤ ਸੁਰੀਲੀ ਆਵਾਜ਼। ਓਕੇ ਬਾਏ ਬਾਏ। ਚਲੋ ਹੁਣ ਐਂਡ ਤੇ ਇੱਕ ਚੈਲੰਜ ਰੱਖਦੇ ਆਂ ਵੀ ਜਿਹੜਾ ਪਹਿਲਾਂ ਹੱਸਿਆ ਉਹ ਹਾਰ ਗਿਆ। ਠੀਕ ਆ? ਓਕੇ ਜਿਹੜਾ ਪਹਿਲਾਂ ਹੱਸਿਆ ਉਹ ਹਾਰ ਗਿਆ। ਹਾਂ ਇੱਕ ਦੂਜੇ ਕਨੀ ਦੇਖਣਾ ਜਿਹੜਾ ਪਹਿਲਾਂ ਹੱਸਿਆ ਉਹ ਹਾਰ ਗਿਆ। ਹਸਾਉਣਾ ਇੱਕ ਦੂਜੇ ਨੂੰ ਪਰ ਹੱਸਣਾ ਨਹੀਂ ਆਪਾਂ। ਠੀਕ ਹੈ? ਠੀਕ। ਹੱਸ ਲਓ ਪਹਿਲਾਂ। ਨਹੀਂ ਹਾਂ ਮੈਨੂੰ ਚਲੋ। ਪਤਾ ਸੀ। ਉਹ ਖੜ ਜਾ। ਇੱਕ ਮਿੰਟ ਖੜ ਜਾ।
ਇੱਕ ਮਿੰਟ ਕਰ ਜਾ ਇੱਕ ਤੁਸੀਂ ਹੱਸੋ ਨਾ ਤਾਂ ਰੁਕ ਜਾ ਇੱਕ ਮਿੰਟ ਥੋੜਾ ਯਾਰ ਨੂੰ ਕਰ ਹਾਂ ਚਲੋ ਕਰ ਜਾ ਇੱਕ ਮਿੰਟ ਰੁਕ ਜਾ ਠੀਕ ਆ ਚਲੋ ਹੂੰ ਇੱਕ ਪਹਿਲੀ ਬੋਲ ਟਰਾਈ ਹੁੰਦੀ ਹੈ ਠੀਕ ਹੈ ਹਾਂ ਓਕੇ ਓਕੇ ਫੜ ਲਓ ਆ ਤਾਂ ਰਹਿਣੀ ਦਿਓ ਲੋਨ ਤੇ ਵਾਲਾ ਅਦਾ ਦੇਖੇ ਅਸਪਿਨਾ ਮੈਨੂੰ ਆਪਣੇ ਆਪ ਹੀ ਹੱਸ ਆ ਗਿਆ ਓਕੇ ਬਾਏ ਬਾਏ ਟਾਟਾ ਸਾਰਿਆਂ ਨੂੰ